ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਕੀ ਨਾਮ ਹੈ ਬੇਟਾ ਤੇਰਾ? ਮੇਰਾ ਨਾਮ ਦੀਪਕ ਸਿੰਘ। ਉਮਰ? ਉਮਰ 13 ਸਾਲ। ਮਾਤਾ ਪਿਤਾ ਤੇਰੇ? ਮਾਤਾ ਪਿਤਾ ਦੀ ਮੇਰੀ ਡੈਥ ਹੋ ਗਈ। ਕਿੰਨਾ ਚਿਰ ਹੋਇਆ? ਮੈਂ ਉਦੋਂ 2 ਸਾਲ ਦਾ ਸੀ ਜਦੋਂ ਮੇਰੇ ਮਾਤਾ ਪਿਤਾ ਦੀ ਡੈਥ ਹੋਈ। ਤੇ ਹੁਣ ਕੀ ਕੰਮ ਕਰਦਾ ਤੂੰ? ਮੈਂ ਬੇਲਕੁੜੀ ਦੀ ਰੇੜੀ ਲਾਉਂਦਾ। ਕੀ ਮਜਬੂਰੀ ਬਣ ਕੇ ਬੇਲਕੁੜੀ ਰੇੜੀ ਲਾ ਰਹੇ? ਮਜਬੂਰੀ ਮਤਲਬ ਮੈਂ ਤਾਂ ਬੇਲਕੁੜੀ ਦੀ ਰੇੜੀ ਲਾਉਂਦਾ ਵੀ ਜਿਨ੍ਹਾਂ ਦੇ ਮੰਮੀ ਪਾਪਾ ਨਹੀਂ ਹੁੰਦੇ ਉਹ ਗਲਤ ਰਸਤੇ ਤੁਰ ਪੈਂਦੇ ਆ। ਮੈਂ ਇਸ ਕਰਕੇ ਬੇਲਕੁੜੀ ਦੀ ਰੇੜੀ ਲਾਈ ਵੀ ਜੇ ਕੋਈ ਕਿਸੇ ਕੋਲ ਮੇਰੀ ਵੀਡੀਓ ਜਾਊਗੀ ਉਹ ਸਮਝੂਗਾ ਵੀ ਨਹੀਂ ਜੇ ਕਿਸੇ ਦੇ ਮੰਮੀ ਪਾਪਾ ਨਹੀਂ ਹੈਗੇ ਮੰਮੀ ਮਿਹਨਤ ਕਰਕੇ ਖਾਵਾਂ ਕਦੀ ਕਿਸੇ ਦੇ ਮੰਗਾਂ ਨਾ ਕੁਛ। ਹੁਣ ਕਿੱਥੇ ਰਹਿੰਦਾ ਤੂੰ? ਹੁਣ ਮੈਂ ਇੱਥੇ ਅੰਮ੍ਰਿਤਸਰ ਰਹਿੰਦਾ, ਕਿਰਾਏ 'ਤੇ ਰਹਿੰਦਾ, 3500 ਰੁਪਇਆ ਕਿਰਾਇਆ ਅਤੇ ਬਿਜਲੀ ਦਾ ਬਿੱਲ ਵੱਖਰਾ ਨਾ ਦੇਗਾ। ਰੇੜੀ ਤੇਰੀ ਆਪਣੀ? ਰੇੜੀ ਕਿਰਾਏ 'ਤੇ 400 ਰੁਪਇਆ ਕਿਰਾਇਆ। ਕਿੰਨਾ ਕਿੰਨੀ ਕੁ ਦਿਹਾੜੀ ਪੈ ਜਾਂਦੀ? ਦਿਹਾੜੀ ਮੇਰੀ ਪੈ ਜਾਂਦੀ 200 ਰੁਪਇਆ, ਕਦੀ ਕਦੀ 100, ਜਿੰਨੇ ਗਾਹਕ ਦੇ ਹਿਸਾਬ ਨਾਲ, ਜਦੋਂ ਗਾਹਕ ਜ਼ਿਆਦਾ ਹੋਊਗਾ ਫਿਰ ਵੀ ਜ਼ਿਆਦਾ ਹੀ ਪੈ ਮਿਲੂਗੇ। ਪੂਰਾ ਹੋ ਜਾਂਦਾ। ਮੇਰਾ ਨਾਮ ਦੀਪਕ ਸਿੰਘ। ਉਮਰ? ਉਮਰ 13 ਸਾਲ। ਮਾਤਾ ਪਿਤਾ ਤੇਰੇ? ਮਾਤਾ ਪਿਤਾ ਦੀ ਮੇਰੀ ਡੈਥ ਹੋ ਗਈ। ਕਿੰਨਾ ਚਿਰ ਹੋਇਆ? ਮੈਂ ਉਦੋਂ 2 ਸਾਲ ਦਾ ਸੀ ਜਦੋਂ ਮੇਰੇ ਮਾਤਾ ਪਿਤਾ ਦੀ ਡੈਥ ਹੋਈ। ਤੇ ਹੁਣ ਕੀ ਕੰਮ ਕਰਦਾ ਤੂੰ? ਮੈਂ ਬੇਲਕੁੜੀ ਦੀ ਰੇੜੀ ਲਾਉਂਦਾ। ਕੀ ਮਜਬੂਰੀ ਬਣ ਕੇ ਬੇਲਕੁੜੀ ਰੇੜੀ ਲਾ ਰਹੇ? ਮਜਬੂਰੀ ਮਤਲਬ ਮੈਂ ਤਾਂ ਬੇਲਕੁੜੀ ਦੀ ਰੇੜੀ ਲਾਉਂਦਾ ਵੀ ਜਿਨ੍ਹਾਂ ਦੇ ਮੰਮੀ ਪਾਪਾ ਨਹੀਂ ਹੁੰਦੇ ਉਹ ਗਲਤ ਰਸਤੇ ਤੁਰ ਪੈਂਦੇ ਆ। ਮੈਂ ਇਸ ਕਰਕੇ ਬੇਲਕੁੜੀ ਦੀ ਰੇੜੀ ਲਾਈ ਵੀ ਜੇ ਕੋਈ ਕਿਸੇ ਕੋਲ ਮੇਰੀ ਵੀਡੀਓ ਜਾਊਗੀ ਉਹ ਸਮਝੂਗਾ ਵੀ ਨਹੀਂ ਜੇ ਕਿਸੇ ਦੇ ਮੰਮੀ ਪਾਪਾ ਨਹੀਂ ਹੈਗੇ ਮੰਮੀ ਮਿਹਨਤ ਕਰਕੇ ਖਾਵਾਂ ਕਦੀ ਕਿਸੇ ਦੇ ਮੰਗਾਂ ਨਾ ਕੁਛ। ਤੇ ਹੁਣ ਕਿੱਥੇ ਰਹਿੰਦਾ ਤੂੰ? ਹੁਣ ਮੈਂ ਇੱਥੇ ਅੰਮ੍ਰਿਤਸਰ ਰਹਿੰਦਾ, ਕਿਰਾਏ 'ਤੇ ਰਹਿੰਦਾ, 3500 ਰੁਪਇਆ ਕਿਰਾਇਆ ਅਤੇ ਬਿਜਲੀ ਦਾ ਬਿੱਲ ਵੱਖਰਾ ਉਹਨਾਂ ਨੂੰ ਦੇਗਾ। ਰੇੜੀ ਤੇਰੀ ਆਪਣੀ? ਰੇੜੀ ਕਿਰਾਏ 'ਤੇ 400 ਰੁਪਇਆ ਕਿਰਾਇਆ। ਕਿੰਨਾ ਕਿੰਨੀ ਕੁ ਦਿਹਾੜੀ ਪੈ ਜਾਂਦੀ? ਦਿਹਾੜੀ ਮੇਰੀ ਪੈ ਜਾਂਦੀ 200 ਰੁਪਇਆ, ਕਦੀ ਕਦੀ 100, ਜਿੰਨੇ ਗਾਹਕ ਦੇ ਹਿਸਾਬ ਨਾਲ, ਜਦੋਂ ਗਾਹਕ ਜ਼ਿਆਦਾ ਹੋਊਗਾ ਫਿਰ ਵੀ ਜ਼ਿਆਦਾ ਹੀ ਪੈਸੇ ਮਿਲੂਗੇ। ਪੂਰਾ ਹੋ ਜਾਂਦਾ 150-200 ਨਾਲ ਘਰ ਚੱਲ ਜਾਂਦਾ ਫਿਰ? ਨਹੀਂ ਉਹ ਘਰ 'ਤੇ ਨਹੀਂ ਚੱਲਦਾ, ਮਹਾਂ ਸਮਾਨ ਜਿਹੜਾ ਲਿਆ ਜਾਂਦਾ ਉਹ ਹੀ ਪੂਰਾ ਹੁੰਦਾ। ਪੜ੍ਹਦਾ ਵੀ ਹੈ? ਹਾਂਜੀ 9th ਕਲਾਸ 'ਚ ਪੜ੍ਹਦਾ ਸਰਕਾਰੀ ਸਕੂਲ, ਉੱਥੇ ਵੀ ਫੀਸ ਦੇਣੀ ਪੈਂਦੀ ਆ 1000 ਰੁਪਏ। ਕਿਸ ਤਰ੍ਹਾਂ ਪੈਸੇ ਟਾਈਮ ਕਿਵੇਂ ਦੇ ਲੈਂਦਾ ਪੜ੍ਹਾਈ ਨੂੰ ਦੇ ਇੱਥੇ ਕੰਮ? ਮੈਂ ਸਵੇਰ ਸਕੂਲ ਜਾ ਕੇ 3 ਵਜੇ ਆਉਂਦਾ, ਉੱਥੋਂ 4-5 ਵਜੇ ਤੱਕ ਰੇੜੀ ਲਾਉਂਦਾ, ਫਿਰ 10-11 ਵਜੇ ਜਾਂਦਾ ਘਰੇ। ਤੇ ਰੇੜੀ ਲਾਉਣ ਦਾ ਖਿਆਲ ਕਿਸ ਤਰ੍ਹਾਂ ਆਇਆ ਮਨ ਦੇ ਵਿੱਚ? ਰੇੜੀ ਲਾਉਣ ਦਾ ਖਿਆਲ ਮਨ 'ਚ ਆਇਆ, ਮੈਂ ਇੱਕ ਦਿਨ ਸਕੂਲ ਆਉਣ ਦਿਆਂ ਉੱਥੇ ਮੈਂ ਵੇਖਿਆ ਇੱਕ ਰੇੜੀ ਲਾਈ ਅੰਕਲ ਨੇ, ਤਾਂ ਕਰਕੇ ਮੈਂ ਫਿਰ ਘਰ ਆਣ ਕੇ ਸੋਚਿਆ ਵੀ ਮੈਂ ਵੀ ਲਾ ਸਕਦਾ, ਮੈਂ ਫਿਰ ਲਾਈ। ਅਤੇ ਕੀ ਸੁਨੇਹਾ ਦੇਣਾ ਚਾਹੇ ਜਾਂ ਉਹਨਾਂ ਨੂੰ ਜਿਹੜੇ ਗਲਤ ਰਸਤਿਆਂ 'ਤੇ ਚੱਲ ਪੈਂਦੇ ਨੇ ਜਾਂ ਚੋਰੀਆਂ ਕਰਦੇ ਜਾਂ ਲੁੱਟਾਂ ਕਰਦੇ, ਕੀ ਦੇਣਾ ਚਾਹੁੰਦਾ? ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਸ ਤਰ੍ਹਾਂ ਕਿਸੇ ਦੀ ਲੋੜ ਤੋਂ ਕਿਸੇ ਕੋਲ ਲੁੱਟਣਾ ਨਹੀਂ ਚਾਹੀਦਾ ਕੁਛ, ਆਪਣੀ ਮਿਹਨਤ ਕਰਕੇ ਖਾਓ ਸਾਰੇ, ਫਿਰ ਵਧੀਆ ਹੋਊਗਾ ਸਾਰਾ ਕੁਛ। ਕੋਈ ਅਪੀਲ ਕਰਨੀ ਚਾਹੁੰਦਾ ਦਾਨੀ ਸੱਜਣਾ ਨੂੰ ਜਾਂ ਸਮਾਜ ਸੇਵੀ ਵੀਰਾਂ ਨੂੰ? ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਮੈਂ ਸਿੰਗਰ ਬਣਨਾ ਚਾਹੁੰਦਾ ਬਸ, ਅਤੇ ਇੱਕ ਆਪਣਾ ਮੇਰੀ ਲਾਈਫ ਥੋੜ੍ਹੀ ਠੀਕ ਹੋ ਜਾਊਗੀ ਜੇ ਮੈਂ ਸਿੰਗਰ ਬਣ ਜਾਂਦਾ, ਅਤੇ ਮੇਰਾ ਘਰ ਵੀ ਕਿਰਾਏ ਦੇ, ਮੈਂ ਕਿਰਾਏ ਦੇ ਦਿੰਦੀ ਹਾਂ। ਠੀਕ ਹੈ, ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ ਜੀ। ਮੇਰਾ ਮੋਬਾਈਲ ਨੰਬਰ ਹੈਗਾ 9814411386। ਦੁਬਾਰਾ ਬੋਲ, 9814411386। ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼।